ਮੇਰੇ ਚਾਚੇ ਨੂੰ ਮੇਰੇ ਕਦੇ ਨੂੰ ਮਾਰੇ एक और लड़का हमारे साथ मौजूद है जो उस वक्त उस लड़ाई में था, आप साथ थे? हाँ जी। आप चचा के साथ गए थे? नहीं, मैं पहले गिला ही था। आप सब्जी वाले के पास गए जब लड़ाई हुई, यानी स्टार्ट आपसे हुई लड़ाई? हाँ जी। क्या हुआ, क्या था सब्जी वाले के पास? सब्जी वाले ने उधर खलोता है बाहर, तो मैं जाके क्या नु, मैं यार तू मेरे ना लड़ाई उ बंदे ने इंजन क्या है, जाके उन्हें क्या यार मैं आओ क्या है, उत्थे उंदा अब्बा निकल आया, उन्हें क्या उंदे अब्बे ने क्या चलो ए तुसीं आपस च दोवें जने सुलह करो, कंजरो इक्को ही पिंड च रहिंदे जे ते लड़दे पै जे, उन्हें इंजन किया सुलह उन्हें करान की कोशिश की, उधरों छे पट्टी निकलिया उन्हें फड़ के छुड़ियां छुड़ियां ते गालां गुलां, पट्टी नाम पूरा? हाँ, छे पट्टी उन्हें छुड़ियां छुड़ियां फड़ के गालां गुलां कढ़न लग पिया। उधरों साडे चाचे वड्डे आ गए, वो सानू दोवां भरावां नू गली च वाड़ दिता, उन्हें कहा चलो ए तुसीं घर, लड़ाई लड़ूई नहीं करनी, सानू उन्होंने इधर घल दिता, ते उधरों काशे पट्टी उत्तों निकलिया किसी के घरों, उन्हें उतो ही छुरी फड़ी मेरे सीधी वाहन की कोशिश की, तो मैं अगो हथ पा लिया, डक लिया, मेरे इतने कट लगा। सब्जी वाले नाल तुहाडी हुई सी तलक कलामी हुई सी या वैसे? ना ना, उन्दे अब्बे ने कराती ही साडी, ये उत्तों आए ने, इन्होंने साडे नाल नजायज की। अच्छा, ओदे वालिद साहब ने सुलह भी करा दी? हाँ जी, उन्हें कहा तुसीं दोवें मेरे बच्चे जी, तुसीं इक्को महल्ले च रहिंदे जी, लड़ना इन्हां दा पता नहीं की सी, ना साडी इन्हां नाल कोई दुश्मनी सी, ना लैनी ना देनी, साडे चाचे नूं ताए नूं नजायज मारिया, सानूं वी नाल। चाचा फिर तुम नाल लग गया जो तुसीं इत्थे आ गए ताए नूं? नहीं, चाचा उधर माया पर उन्हें पता लगा अभी बाल लड़ पैने, वह भजा आया, इन्होंने उत्ते फड़ के मार दिता, एडा इन्होंने जुलम किया, इन्होंने बड़े बाल सी दवाओ, इन्होंने मेरे अब्बू भी मारे। चलो ना, हौसला रखो, मुकदमा दर्ज कर लिया, तुसी भी नाल सी? जी, मैं मौके दे मौजूद सा। अच्छा, बेसिकली ए नंबरदार कब्जा ग्रुप ने, नंबरदार मुलजम जी जेडे दोवें भरा ने, नाल इन्हां दे इक सिस्टर इक तीजा सन, भले समयां दे विच इन्हां गरीब बंदियां नूं पुलिसियां वेचियां, इंश्योरेंस पुलिसियां, टाइप 5-5-7 हज़ार रुपया लैके दे के टाइम पीस इन्हां दित्ता। बेसिकली ये करप्ट लोग ने, माफिया ग्रुप है, सियासी लोगों ने इन्हां असर रसूख है, किहड़े सियासी लोगों नाल है, हर पार्टी दे नाल हर भांडे दे टक्कर ने, इंसाफ नाल वी ते जिधर राह लभे उधरे वड जांदे ने। अच्छा, ए जिहड़ा है विच इन्हां दी पुछत पुछ करदा है अमर नंबरदार और रमजान सदीक पट्टी दे नाल लगा फिरदा, ते लिहाजा ये लोग है ने खून खप्पन वाले, असियां शरीफ बंदे हैं, ते बस ये फिट्टे ने, इन्हां नूं अपना गरूर बड़ा है अपने आप ते, जिंदी वजह तों इन्हां ने काम किया, इन्हां दे अपने भरा मतलब के जिहड़े है ने, पिछले दिनां जिन्हां सारे पिंड नूं गालां उत्थे कढ़ियां परे नूं, उन्हां दे चीज़ां वगैरह चलाईयां उत्थे, बकायदा वकील आए सी, उन्हां नाल भी बदतमीजी इन्हां की, इन्हां ने। हाँ जी, इन्हां ने। ਤੁਸੀਂ ਮੁਹੱਲੇਦਾਰ ਹੋ ਇੱਥੇ?
ਮਹੱਲੇਦਾਰ ਹੈ, ਮੇਰੇ ਚਾਚੂ ਦਾ ਘਰ, ਮੇਰੇ ਵਾਲਦ ਸਾਹਿਬ ਨੇ ਇਹਨਾਂ ਨੂੰ ਵੀ ਛੁਰੀ ਵੱਜਣ ਲੱਗੀ, ਸੋ ਮੈਂ ਹੱਥ ਅੱਗੋਂ ਨੂੰ ਧੱਕਾ ਮਾਰਿਆ ਤੇ ਛੁਰੀ ਨਹੀਂ ਵੱਜੀ। ਤੁਸੀਂ ਵੀ ਪਹੁੰਚ ਗਏ ਸੀ? ਜੀ, ਮੈਂ ਮੌਕੇ ਤੇ ਸੀ। ਮੈਂ ਆਇਆ ਵਾਂ, ਮੈਂ ਸੁਣਿਆ ਮੇਰੇ 'ਚ ਕੋਈ ਤੇਰੇ ਭਰਾ ਲੜ ਪਿਆ, ਮੈਂ ਉੱਥੋਂ ਭੱਜ ਕੇ ਆਇਆ ਵਾਂ ਅਤੇ ਮੇਰਾ ਭਰਾ ਗਏ ਉਹਨੂੰ ਛੁਰੀ ਵੱਜੀ ਅਤੇ ਉਹ ਆਖਰੀ ਸਾਹਾਂ 'ਤੇ ਪਿਆ, ਉਹਨੂੰ ਚੁੱਕਿਆ। ਮੌਕੇ 'ਤੇ ਡੈਥ ਹੋ ਗਈ ਸੀ, ਹਸਪਤਾਲ ਲੈ ਗਈ? ਮੌਕੇ 'ਤੇ ਜੀ ਡੈਥ ਹੋ ਗਈ, ਇੱਥੇ ਗੱਡੀ 'ਚ ਪਾਇਆ ਉਹਨੇ ਆਖਰੀ ਸਾਹ ਲਿਆ ਹੈ। ਖੂਨ ਤਾਂ ਕਾਫੀ ਉੱਧਰ ਪਿਆ ਹੈ, ਖੂਨ ਦੀਆਂ ਕੋਈ 4-5 ਬੋਤਲਾਂ ਆਉਂਦੀਆਂ, ਜਿਹੜਾ ਖੂਨ ਉਹਦੇ ਵਿੱਚ ਜਿਸਮ 'ਚ ਹੈਗਾ ਸੀ ਸਾਰਾ ਰੁੜ ਗਿਆ ਸੀ, ਕੱਪੜੇ ਵੀ ਸਾਡੇ ਪਏ ਨੇ, ਖੂਨੋ ਖੂਨ ਪਏ ਨੇ, ਕੱਪੜੇ ਸਾਡੇ ਘਰਾਂ 'ਚ ਪਏ ਨੇ। ਸਾਡਾ ਕੋਈ ਲੜਾਈ ਦਾ ਸ਼ੋਭਾ ਨਹੀਂ ਹੈਗਾ, ਪੂਰਾ ਪਿੰਡ ਸਾਡਾ ਗਵਾਹੀ ਦੇਗਾ ਕਿ ਅਸੀਂ ਸਾਡਾ ਕੋਈ ਸ਼ੋਭਾ ਨਹੀਂ ਲੜਾਈ ਦਾ, ਨਾ ਅਸੀਂ ਕਦੀ ਲੜੇ ਹਾਂ ਅਤੇ ਨਾ ਸਾਨੂੰ ਲੜਾਈਆਂ ਦਾ ਪਤਾ ਹੈ, ਨਾ ਸਾਨੂੰ ਥਾਣਿਆਂ ਦਾ ਪਤਾ ਹੈ। ਇਹ ਪਿੰਡੀ ਰਾਜਪੂਤ ਹੈ। ਚਾਰ ਲੋਕ ਸੀ ਜੀ? ਚਾਰ ਲੋਕ ਸੀ, ਤਿੰਨ ਬਣੇ ਸੀ ਅਤੇ ਇੱਕ ਮਾਮਾ ਸੀ ਉਹਨਾਂ ਦਾ। ਅੱਛਾ, ਇਹ ਸ਼ੁਰੂ ਇੱਥੇ ਨਹੀਂ ਰਹਿੰਦੇ ਵੈਸੇ? ਇਸ ਮੁਹੱਲੇ 'ਚ ਇੱਥੇ ਹੀ ਰਹਿੰਦੇ ਹਨ। ਜਿਹੜਾ ਤੁਸੀਂ ਤਾਲਾ ਲੱਗਾ ਵੇਖਿਆ ਪਹਿਲੇ ਇਹਨਾਂ ਦਾ ਘਰ ਸੀ ਅਤੇ ਹੁਣ ਇਹਨਾਂ ਫਰਾਡ ਘਰ ਘੁਰ ਕੇ ਨਾ ਉੱਥੇ ਬਾਹਰ ਘਰ ਫੇਸ 3 ਦੇ ਵਿੱਚ ਬਣਾਇਆ ਲਿੰਕ ਰੋਡ 'ਤੇ। ਮਹੱਲੇਦਾਰ ਉੱਥੇ ਇਕੱਠੇ ਹੋ ਗਏ ਸੀ? ਜੀ ਸਰ, ਮਹੱਲੇਦਾਰ ਸਾਰੇ ਇਕੱਠੇ। ਮਹੱਲੇਦਾਰਾਂ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਸਰ, ਛੁਡਾਉਣ ਦੀ ਉਸ ਟਾਈਮ ਕੋਸ਼ਿਸ਼ ਕੀਤੀ ਜਦੋਂ ਉਹ ਕੰਮ ਕਰਕੇ ਨੱਸ ਗਏ। ਨਹੀਂ, ਨੱਸਦੇ ਨੂੰ ਫੜਿਆ ਵੀ ਨਹੀਂ? ਨਹੀਂ, ਕਿਸੇ ਨਹੀਂ ਫੜਿਆ ਗਾ। ਤਾਲਾ ਲਾ ਕੇ ਉਸੇ ਟਾਈਮ ਨੱਸ ਗਿਆ ਸੀ। ਤੇ ਚਾਰੇ ਭਰਾ ਹੀ ਰਹਿੰਦੇ ਸੀ ਇਸ ਮਕਾਨ 'ਚ ਕਿ ਹੋਰ ਵੀ ਕੋਈ? ਨਹੀਂ ਨਹੀਂ, ਜੋ ਚਾਰ ਭਰਾ ਨੇ ਗਏ, ਕੋਈ ਭਰਾ ਉਹ ਤਿੰਨ, ਇੱਕ ਮਾਮਾ, ਤਿੰਨ ਭਰਾ ਨੇ। ਅੱਛਾ, ਉਹ ਭਰਾ ਭਰੂ ਨਹੀਂ ਹੈਗੇ, ਤਿੰਨ ਭਣੇਵੇਂ ਨੇ, ਇੱਕ ਮਾਮਾ ਹੈ। ਤੇ ਨਹੀਂ, ਉੱਥੇ ਉਸ ਮਕਾਨ 'ਚ ਸਿਰਫ ਉਹ ਹੀ ਰਹਿੰਦੇ ਸੀ? ਮਕਾਨ 'ਚ ਨਹੀਂ ਰਹਿੰਦੇ ਹੈਗੇ ਉੱਥੇ। ਉਹ ਜਿਹੜਾ ਤਾਲਾ ਲੱਗਿਆ ਮਕਾਨ, ਉਹ ਮਕਾਨ ਉਹਨਾਂ ਦਾ ਹੀ, ਲੇਕਿਨ ਉੱਥੇ ਰਹਿੰਦੇ ਨਹੀਂ ਗਏ ਉਹ। ਅੱਛਾ, ਉਹ ਕਿਰਾਏ 'ਤੇ ਦਿੱਤਾ ਉਹਨਾਂ? ਉਹਨੂੰ ਪਹਿਲੇ ਵੀ ਤਾਲਾ ਹੀ ਸੀ? ਨਹੀਂ ਨਹੀਂ, ਪਹਿਲੇ ਤਾਲਾ ਕੋਈ ਨਹੀਂ ਸੀਗਾ। ਅੱਛਾ, ਉਸ ਟਾਈਮ ਤਾਲਾ ਮਾਰ ਕੇ ਉਹ ਪਰਲੇ ਪਿਛਲੇ ਬੂਹੇ 'ਤੇ ਨੱਸ ਕੇ ਅਤੇ ਬਾਹਰ ਨਿਕਲ ਗਿਆ, ਆਪਣੇ ਮਕਾਨਾਂ ਥਾਣੇ ਨੱਸ ਕੇ ਅਤੇ ਨਿਕਲ ਗਏ ਨੇ। ਨਾਮ ਤੁਸੀਂ ਜਾਣਦੇ ਉਹਨਾਂ ਦੇ? ਹਾਂਜੀ। ਕੌਣ ਕੌਣ ਸੀ? ਇੱਕ ਬਾਬਰ, ਇੱਕ ਕਾਸ਼ੂ, ਇੱਕ ਯਾਸਰ, ਇੱਕ ਸ਼ੇਬ। ਇਹ ਚਾਰੇ ਨੇ। ਤੇ ਤੁਸੀਂ ਨਾਮਜ਼ਦ ਕੀਤਾ ਐਫ ਆਈ ਆਰ? ਹਾਂਜੀ, ਚਾਰੋਂ ਨੂੰ ਨਾਮਜ਼ਦ ਕੀਤਾ ਹੈ। ਅੱਛਾ, ਤੇ ਪੁਲਿਸ ਕੀ ਕਹਿ ਰਹੀ ਹੈ? ਪੁਲਿਸ ਹੁਣ ਕਹਿਣ ਡਈ ਕਿ ਸਾਨੂੰ 3 ਦਿਨ ਦਾ ਟਾਈਮ ਦਿੱਤਾ ਪੁਲਿਸ ਨੇ, ਹਾਂ, ਕਿ ਸਾਨੂੰ 3 ਦਿਨ ਦਿਓ, ਅਸੀਂ ਤੁਹਾਨੂੰ ਗ੍ਰਿਫਤਾਰ ਕਰਕੇ ਦਿਆਂਗੇ। ਤੋ ਵੇਖੋ ਹੁਣ ਜੀ, ਜੋ 3 ਦਿਨ ਅਸੀਂ ਵਿਹਨੇ ਹਾਂ, ਅਗਰ ਸਾਨੂੰ ਕੋਈ ਨਤੀਜਾ ਦਿਸੇਗਾ ਤੇ ਠੀਕ ਹੈ, ਨਹੀਂ ਤੇ ਫਿਰ ਸਾਡਾ ਅੱਲਾ ਵਾਰਸ, ਅਸੀਂ ਫਿਰ ਅਗਾਂਹ ਟੁਰ ਪਾਂਗੇ। ਅਗਾਂਹ ਕਿੱਧਰ? ਅਗਾਂਹ ਐਸਪੀ ਕੋਲ ਚਲੇ ਜਾਵਾਂਗੇ, ਕਿਸੇ ਵੱਡਿਆਂ ਕੋਲ ਚਲੇ ਜਾਵਾਂਗੇ, ਆਪਣੇ ਸਾਰੇ ਬਾਲ ਬੱਚੇ ਲੈ ਕੇ ਅਸੀਂ ਸਾਰਾ ਪਿੰਡ ਲੈ ਕੇ ਚਲੇ ਜਾਵਾਂਗੇ। ਸਾਡੀ ਸੁਣਾਈ ਨਹੀਂ ਹੁੰਦੀ, ਸਾਡੇ ਨਾਲ ਬੇਇਨਸਾਫੀ ਹੋਈ। ਪਿੰਡ ਸਾਰਾ ਤੁਹਾਡੇ ਨਾਲ? ਹਾਂਜੀ, ਪਿੰਡ ਇਨਸ਼ਾਅੱਲਾ ਤਾਲਾ, ਅਲਹਮਦੁਲਿਲਾ, ਸਭ ਸਾਡੇ ਨਾਲ। ਪਹਿਲੇ ਵੀ ਕੋਈ ਲੜਾਈ ਝਗੜੇ ਕਰਦੇ ਨੇ? ਕੋਈ ਨਹੀਂ, ਉਹ ਕਰਦੇ ਨੇ। ਹਾਂ, ਕੀ ਕਰਦੇ ਨੇ ਉਹ? ਜਿੱਦੋਂ ਦਿਲ ਕਰੇ ਜਿਹਦੇ ਨਾਲ ਅਗਲੇ ਦਿਨ ਹਾਲੇ 3 ਦਿਨ ਪਹਿਲਾਂ ਇਹਦਾ ਮੁੰਡਾ ਕਾਸ਼ੂ ਹੈ, ਇਹਦੇ ਮਗਰ ਇੱਕ ਮੁੰਡੇ ਨੇ ਗੋਲੀਆਂ ਚਲਾਈਆਂ ਹੈ, ਇਹ ਉੱਥੋਂ ਨੱਸ ਕੇ ਆਇਆ, ਇਹ ਉਹਨੂੰ ਗੋਲੀ ਨਹੀਂ ਵੱਜੀ, ਨੱਸ ਗਿਆ। ਇਹ ਭਾਜੀ ਜਿੱਦੋਂ ਵੇਖੋ ਉਦੋਂ ਲੜਦੇ ਹੁੰਦੇ ਨੇ, ਇਹਨਾਂ ਦਾ ਕੋਈ ਇਤਬਾਰ ਕੋ ਨਹੀਂ ਹੈਗਾ। ਇਹ ਹੈਗੇ ਨੇ ਕਬਜ਼ਾ ਗਰੁੱਪ, ਇਹ ਲੜਨ ਨੂੰ ਸ਼ੇਰ ਨੇ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਅਸੀਂ ਮਾੜੇ ਬੰਦੇ ਹਾਂ, ਗਰੀਬ ਬੰਦੇ ਹਾਂ ਅਤੇ ਮਿਹਨਤਦਾਰ ਬੰਦੇ ਹਾਂ, ਦਿਹਾਤੀ ਬੰਦੇ ਹਾਂ, ਸਾਡੇ ਕੋਲ ਮੱਝਾਂ ਮੁੱਝਾਂ ਨੇ, ਅਸੀਂ ਮੱਝਾਂ ਦਾ ਕੰਮ ਕਰਨੇ ਹਾਂ, ਸਾਡੇ ਕੋਈ ਨਾ ਅਸੀਂ ਲੜਨ ਦੇ ਚੱਕਰ 'ਚ ਹੁੰਦੇ ਹਾਂ ਅਤੇ ਨਾ ਸਾਨੂੰ ਲੜਨ ਦਾ ਪਤਾ ਹੀ ਹੈ। ਆਪ ਯਹੀਂ ਵੀ ਰਹਿੰਦੇ? ਹਾਂਜੀ, ਇੱਥੇ ਰਹਿੰਦੇ ਹੋ ਜੀ? ਕੀ ਮਤਲਬ ਸੁਣਿਆ, ਕੀ ਹੋਇਆ? ਅਕਰਮ ਦੇ ਕਿਰਦਾਰ ਕੈਸਾ ਸੀ? ਅਕਰਮ ਲੜਦਾ ਸੀ ਕਿਸੇ ਨਾਲ? ਬੜਾ ਮੰਨਦਾ ਸੀ ਜੀ, ਬਹੁਤ ਅੱਛਾ ਬੰਦਾ ਸੀ ਜੀ, ਮਹੱਲੇਦਾਰ ਹਾਂ ਅਸੀਂ ਉਹਦੇ, ਕੋਈ ਉਹਦੇ ਕਿਸੇ ਨਾਲ ਅੱਜ ਤੋੜੀ ਲੜਾਈ ਨਹੀਂ, ਉਹ ਵੀ ਮੁੰਡੇ ਨੂੰ ਛੁਡਾਉਣ ਗਿਆ ਤਾਂ ਉਹਨਾਂ ਛੁਰਾ ਮਾਰਿਆ ਉਹਨੂੰ, ਅਤੇ ਇਹ ਇਨਸਾਫ ਹੋਣਾ ਚਾਹੀਦਾ ਜੀ। ਉਹਦੇ 3-4 ਦੂਸਰੇ ਬੰਦੇ ਨੇ, ਖਦੀਜਾ ਇੱਕ ਲੜਕੀ ਹੈ, ਔਰਤ ਹੈ, ਅਤੇ ਉਸ ਤੋਂ ਬਾਅਦ ਉਹਦੇ ਭਾਂਜੇ ਨੇ ਜੀ, ਇਹ ਸਾਰੇ ਉਹ ਉਹਨਾਂ ਦੇ ਕੋਲ ਛੁਰੀਆਂ ਸੀ, ਉਹਨਾਂ ਕਿਹੜੇ ਬੰਦੇ ਲੜਨ ਵਾਲੇ ਸੀ, ਤਿੰਨੇ ਚਾਰੇ
ਇਹਨਾਂ ਇਹ ਤਾਂ ਗਏ ਨੇ ਛੁਡਾਵਣ ਬਾਲਾਂ ਮਗਰ ਬਾਲਾਂ ਦੀ ਲੜਾਈ ਸੀ ਛੁਡਾਵਣ ਗਏ ਤਾਂ ਉਹਨਾਂ ਕੋਈ ਛੁਰੀਆਂ ਚਲਾ ਦਿੱਤੀਆਂ ਨੇ ਜੀ ਇਹ ਤਾਂ ਅਕਰਮ ਦੀ ਕਦੇ ਕਿਸੇ ਨਾਲ ਲੜਾਈ ਨਹੀਂ ਜੀ ਨਹੀਂ ਅਕਰਮ ਤਾਂ ਬਲਾ ਮਾਨਸ ਬੰਦਾ ਸੀ ਉਹਦੀ ਤਾਂ ਕਿਸੇ ਨਾਲ ਲੜਾਈ ਅੱਜ ਤੋੜੇ ਹੋਈ ਨਹੀਂ ਜਾਣਦੇ ਹੋ ਅਕਰਮ ਜਾਣ ਨਹੀਂ ਕੈਸਾ ਬੰਦਾ ਸੀ ਬੰਦਾ ਬਹੁਤ ਅੱਛਾ ਸੀ ਕਦੇ ਕੋਈ ਲੜਾਈ ਨਹੀਂ ਕੋਈ ਲੜਾਈ ਨਹੀਂ ਕਦੇ ਲੜਾਈ ਸਾਡੇ ਮਸਾਏ ਸੀ ਤੁਹਾਡੇ ਮਸਾਏ ਸੀ ਹਾਂ ਉੱਥੇ ਜਿਹੜੇ ਇੱਥੇ ਸਾਡੇ ਘਰ ਕੋਈ ਲੜਾਈ ਉਹਨਾਂ ਦੀ ਹੋਈ ਨਹੀਂ ਜੀ ਕਿਸੇ ਨਾਲ ਵੀ ਜੀ ਵੇਚੇ ਹਾਂ ਜੀ ਇੱਥੇ ਕੀ ਇਹ ਵਾਕਿਆ ਬੁਰਾ ਤੇ ਅਕਰਮ ਜੀ ਹਾਂ ਜੀ ਅਕਰਮ ਨਹੀਂ ਕਦੀ ਕਿਸੇ ਨਾਲ ਲੜਿਆ ਇਹਨਾਂ ਦਾ ਕਿਰਾਏਦਾਰ ਸੀ ਉਹਨਾਂ ਦੀ ਦੁਕਾਨ ਸੀ ਉਹ ਬੱਚਾ ਛੋਟਾ ਕਿਤੇ ਝਗੜਿਆ ਉਹਦੇ ਨਾਲ ਉਹ ਮਗਰ ਉਹ ਦੂਜਾ ਮੁੰਡਾ ਗਿਆ ਮੁੰਡਾ ਤੁਹਾਡਾ ਝਗੜ ਪਿਆ ਛੁਡਾਉਣ ਗਿਆ ਉਹਨਾਂ ਅੱਗੇ ਛੁਰੀਆਂ ਫੜੀਆਂ ਹੁਣ ਮੁੰਡੇ ਨੂੰ ਛੁਰੀ ਮਾਰੀ ਆ ਪੇਟ 'ਚ ਆਂਦਰਾਂ ਬਾਹਰ ਆ ਗਈਆਂ ਸਾਰੀਆਂ ਉਹਦਾ ਦੂਸਰਾ ਕਜ਼ਨ ਗਿਆ ਉਹਨੇ ਆਖਿਆ ਯਾਰ ਕਿਉਂ ਲੜਦੇ ਜੀ ਉਹਨੂੰ ਵੀ ਛੁਰੀ ਮਾਰੀ ਉਹਦਾ ਹੱਥ ਕੱਟਿਆ ਗਿਆ ਇੰਨਾ ਉਂਗਲਾਂ ਕੱਟੀਆਂ ਗਈਆਂ ਮਗਰ ਉਹ ਚਾਚਾ ਜੀ ਹਰੀ ਉੱਥੇ ਡੰਗਰਾਂ ਨੂੰ ਪੱਠੇ ਡਾਏ ਸਨ ਪਾਉਣ ਆਪਦਾ ਅਸੀਂ ਡੰਗਰ ਰੱਖੇ ਨੇ ਇਹਨੂੰ ਕਿਸੇ ਜਾ ਕੇ ਦੱਸਿਆ ਇਹ ਲਗਾ ਦੇ ਦੂਰੋਂ ਹੀ ਆਉਂਦਾ ਪਿਆ ਪਾਸ ਕਰੋ ਕਿਉਂ ਲੜਦੇ ਜੀ ਮਗਰੋਂ ਹੀ ਉਹ ਪਏ ਨੇ ਇੱਕ ਉਹਨਾਂ ਇੱਧਰੋਂ ਛੁਰੀ ਪਾਈ ਇੱਕ ਉਹਨਾਂ ਇੱਧਰੋਂ ਸਾਹਮਣੇ ਛੁਰੀ ਪਾਈ ਇਹ ਉੱਥੇ ਹੀ ਡਿੱਗ ਪਿਆ ਉੱਥੇ ਡਿੱਗ ਪਿਆ ਨੇ ਉੱਥੇ 3 ਮਿੰਟ ਜਾਂ 4 ਮਿੰਟ ਸਾਹ ਲਿਆ ਉੱਥੇ ਹੀ ਇਹਨੇ ਸਾਹ ਦੇ ਦਿੱਤੇ ਨੇ ਮਗਰ ਉਹ ਛੋਟਾ ਮੁੰਡਾ ਸੀ ਕਿਤੇ ਪਰਾਂ ਗਿਆ ਉਹਨੂੰ ਪਤਾ ਲੱਗਾ ਉਹ ਆਇਆ ਉਹ ਵੀ ਆਇਆ ਉਹਨੂੰ ਆਉਂਦੇ ਨੂੰ ਉਹਨਾਂ ਛੁਰੀਆਂ ਮਾਰਤੀਆਂ ਨੇ ਉਹਨਾਂ ਕਿਸੇ ਦੀ ਗੱਲ ਸੁਣੀ ਹੀ ਨਹੀਂ ਅਸੀਂ ਭਾਈ ਮੌਕੇ 'ਤੇ ਮੌਜੂਦ ਸਾਂ ਜਦੋਂ ਲੜਾਈ ਹੋਈ ਭਾਈ ਹਰਾਂ ਨੂੰ ਜਦੋਂ ਵਾਕਿਆ ਸ਼ੁਰੂ ਹੋਇਆ ਚਾਚੂ ਹੋਰੀ ਪਹਿਲੇ ਗਏ ਨੇ ਛੁਡਾਉਣ ਉਹਨਾਂ ਗੱਲਬਾਤ ਕੀਤੀ ਉਹਨਾਂ ਆਖਿਆ ਕਿ ਤੂੰ ਜੋ ਵੱਡਾ ਸੈਂ 2 ਚਪੇੜਾ ਮੇਰੇ ਬੱਚੇ ਦੇ ਮੂੰਹ 'ਤੇ ਮਾਰਦਾ 2 ਆਪਣੇ 'ਤੇ ਮਾਰਦਾ ਛੁੱਟ ਛੁਟਾ ਹੋ ਜਾਂਦਾ ਉਹ ਮਗਰੋਂ ਜਿਹੜਾ ਉਹਦਾ ਭਤੀਜਾ ਆਇਆ ਉਹਦੇ ਕੋਲ ਸੀ ਬੋਤਲ ਅਤੇ ਨਾਲ ਛੁਰੀ ਉਹਨੇ ਜਦੋਂ ਇਹ ਤੋੜ ਕੇ ਅਗਾਂਹ ਨੂੰ ਸੱਠੀ ਇਹ ਅਗਾਂਹ ਸਾਡੇ ਮੁੰਡੇ ਵਧੇ ਉਹਨਾਂ ਜਿਕਰ ਇਹਨੇ ਚਾਚੇ ਦੇ ਦੂਸਰਾ ਆਇਆ ਉਹ ਭੱਜ ਕੇ ਛੁਡਾਉਣ ਲੱਗਾ ਉਹਦੇ ਚਾਚੇ ਦੇ ਬੇਟੇ ਦੇ ਇੱਥੇ ਵੱਜੀ ਉਹਦੇ ਇੱਥੇ ਵੱਜੀ ਅਸੀਂ ਉਹਨੂੰ ਫੜ ਕੇ ਉਹਨਾਂ ਲਿਆਉਣ ਲੱਗੇ ਪਿੱਛੇ ਵੇਖਿਆ ਤਾਂ ਚਾਚੂ ਹਾਰਾਂ ਨੂੰ ਵੀ ਵੱਜੀ ਹੋਈ ਸੀ ਉਹ ਉੱਥੇ ਮੌਕੇ 'ਤੇ ਉਹਨੂੰ ਫੜਦਿਆਂ ਫੜਦਿਆਂ ਉਹ ਉੱਥੇ ਦਮ ਤੋੜ ਗਏ ਸਨ ਪਤਾ ਹੀ ਨਹੀਂ ਲੱਗਾ ਇੱਥੇ ਮੌਕੇ 'ਤੇ ਅਸੀਂ ਉੱਥੇ ਮੌਕੇ 'ਤੇ ਮੌਜੂਦ ਸਾਂ ਛੁਡਾਉਣ 'ਚ ਹੀ ਇੰਨਾ ਪਤਾ ਲੱਗਾ ਕਿ ਫਲਾਣੇ ਵੱਜੀ ਫਲਾਣੇ ਛੁਡਾਉਂਦੇ ਇਹ ਸਾਰਾ ਕੁਛ ਹੋ ਗਿਆ ਉਹਨਾਂ ਪਹਿਲੀ ਪਲੈਨਿੰਗ ਬਣਾਈ ਸੀ ਜਿਵੇਂ ਅੱਗੇ ਆਉਣਾ ਉਵੇਂ ਇਹਨਾਂ ਨੂੰ ਮਾਰਨਾ ਅਗਾਂਹ ਆਏ ਨੇ ਅਤੇ ਉਸੇ ਟਾਈਮ ਮਾਰਦੇ ਗਏ ਨੇ ਪਤਾ ਹੀ ਨਹੀਂ ਲੱਗਾ ਨੇਤਾ ਨੂੰ